ओ देखो पहाड़ दे उते। ये ऑस्ट्रिया च आप खड़े हैं, बड़े बड़े सोने पहाड़ है, दृश्य सोना है। यू वेलकम। बाय थैंक यू, चलो बाय। जी बाय। ये तो एवं जिवें सुपनियां दी धरती हुंदी, हरी भरी, सोहने सोहने दरख्त, सोहने सोहने घर जे आ। पाजी कहिंदे खलो के आवाज सुननी है पानी दी, सुपनियां दी दुनिया, सामने पहाड़ दूर दूर तक। फतेह बुलाओ जी, नवे दर्शनों की सांझ पाइए। वाहिगुरू जी का खालसा, वाहिगुरू जी की फतेह। आप है जी इटली दे विच, ते अपना एम है कि अगले 24 घंटिया दे विच आपां 5 देशों दे विचों लंघना है। सो आ हुण अज शाम दे 6:30 हन, ते इस वेले असी इटली दे विच हाँ। इटली दे विच तुसीं देखो पहाड़ां दा नज़ारा किन्ना सोहना है। आपां गड्डी दे विच जा रहे हैं, ते ये रस्ते दे उत्ते काफ़ी ट्रैफिक भी है। 2 लेना इधर नूं भज्जियां जा रही, 2 लेना उधरों आ रही। ते सामने तुहानूं इत्थे हुण एक चीज़ दिखाउंदे आ। ओ देखो पहाड़ दे उत्ते एक जिवें महल बणिया हुंदा ना, जिवें किला हुंदा, महल हुंदा, किड्डा सोहना है। पर साडे कोल टाइम नहीं हैगा, नहीं हैगा। सो तुसीं दूरों ही देखो आ, बूटियां दी पाल दे पिछे बड़ा सोहना शहर सीगा पर दिखाई नहीं दे रहा। चलो आपां अगे देखदे हां। सो रोड वेखो किन्ना प्यारा है, उधर शाम पै चली है, सूरज डुब चला है, पहाड़ दे उत्ते थोड़ा थोड़ा सूरज पै रहा है, ते शाम होई जा रही है। और इधर जिहड़ा पहाड़ है इधर छां हो चुकी है। हुण जिथे खुशी वाली गल है कि अगले 24 घंटे च असी 5 देश करने हैं, उसे दुख वाली गल है कि असी प्लैन कर लिया, असी तुर पए पर असी वैदर चैक नहीं किया। और अज रात मतलब हुण ते असीं थोड़ा डिस्टेंस ट्रैवल करना है, कल नूं सारा दिन ही उस एरिए दे विच मीह पैंदा रहना है। पर महाराज की कृपा, असीं फिर भी सोचिया कि चलो गुरु साहिब कृपा करना, आपां चलीए ते चलदे रहिए। सो हुण आपां चल पए हाँ जी। सो जिहड़े रस्ते ते असीं जा रहे हैं ये हुण है जी इटली तों ऑस्ट्रिया नूं जा रहा है। ऑस्ट्रिया भी एक यूरोपीयन कंट्री है, ते बहुत सोहना देश दस्सिया जांदा है। सो भाई भगवंत सिंह जी जिहड़े ओह कॉन्टीन्यूअसली गड्डी चला रहे, कॉन्टीन्यूअसली गड्डी चला रहे। और जदों साडा प्लैन बणिया कि आपां चलीए हुण 5 देशों दे विच, कल दा दिन सारा जिहड़ा स्पेंड करना है आपां, ते ओह होर एक्साइट हो गए। थके ते पए आ पर एक्साइटमेंट हैगी है कि आपां चलो लैट्स डू इट। क्यों भाजी जी? बिल्कुल जी बिल्कुल है। असीं ना शाम तो पई है पर जो दृश्य है ना ये नहीं मिस करने वाला। मैं क्या चलो सांझ पा ही लीए, वेखो किन्ने सोहने पहाड़ आ। यूरोप बारे बहुत सुनिया सी, साड़ी भी पहली फेरी है यूरोप दे विच, ते किन्ने सोहने पहाड़ आ। उपर भी देखो जिधर सूरज की थोड़ी जी रोशनी पैंदी है, पहाड़ किन्ने तिखे हैं उत्थे, ते दृश्य बहुत सोहने जी। घड़ी बड़ी टनलों के छोटी छोटिया चो लंघते हैं, तो ये जो हाईवे आप जा रहे ना आले दुआले बसों भी है बहुत सोहनी पहाड़ा के पैरों के, हूँ भी वो कुछ खेत आए बड़े ही हरे। शाम तो पई जान दी है पर दृश्य वेखो किन्ना सोहना है। गड्डी चलाउण दा भी आनंद आ रहा, गड्डी च बैठण दा भी आनंद आ रहा, तो दृश्य देखण दा भी। ये ना इटली दे ओह सामने उच्चे पहाड़ है, इन्हां पहाड़ों के पिछले पासे जिन्हां नूं डोलोमाइट्स कहिंदे, बड़े मशहूर है, मतलब सब तो बेस्ट जे पहाड़ों के जाना हो इटली दे विच ते ऐसा थां है। तो तकरीबन हर 1-2 किलोमीटर बाद एक छोटी जी टनल आ जाती पहाड़ों के लंघते लंघते, तो हुण भी असी मैनूं लगता टनल के कोल पहुँचने ही लगे हैं। थले नदी जा रही, तो नदी के उत्ते असल च पुल बनया हो, असी इस वेले पुल के उत्ते जा रहे हैं, तो फिर नदी साइड पर हो जाती कई रही, फिर पहाड़ के टनल बढ़ जाती है। सो आ वेखो एक होर टनल आ गई है, उधरों एक पासा जाण वाला एक आउण वाला, बस मघोरे जे किए हुए पहाड़ों के। वेखो किड्डा वधिया लाइटिंग हो गई, रात है, तो आ भी महा ही 300 मीटर होनी है टनल। सो इदा थोड़ी थोड़ी लंबी टनलों में हनेरा हो ही चला, असं क्या पहला पहला एक दृश्य आप भी खलो के वेख लीए, तो भी दिखा दीए। आ हूँ एक सर्विस स्टेशन है जिते ट्रक ते कारां लगे, तो पहाड़ वेखो किन्ने सोहने आ। तो भाजी नूं भी हुण गड्डी चलाउंदिआं नूं 2.5 घंटे हो गए आ, भाजी भी कुछ ना कुछ एक रिफ्रैश हो लैन। आ देखो उपर ना जाल पिया होया वा, ये बाग आ, हो सकता है सेबां दा बाग होवे, क्योंकि भाजी दस दे कि इस एरिए सेब बहुत वधिया हुंदा है। ते बस तुसीं देखो किड्डा नज़ारा वधिया है जी। ते गर्मी चो असीं आए हैं, मौसम बहुत सोहना होना शुरू हो गया, ठंडी ठंडी हवा हो गई है, शायद होर 2 घंटे तक सानूं जैकटां कढ के पाउणियां पै जाणगियां।
ਰਾਤ ਦੇ ਵੱਜ ਗਏ ਜੀ 8:30 ਤਕਰੀਬਨ, ਅਤੇ ਅਸੀਂ ਪਹੁੰਚ ਚੱਲੇ ਆਸਟਰੀਆ ਦੇ ਬਾਰਡਰ ਦੇ ਉੱਤੇ। ਸੋ ਆਹ ਟਨਲ ਹੈ ਅਤੇ ਮੈਨੂੰ ਲੱਗਦਾ ਟਨਲ ਨਿਕਲ ਕੇ ਅਤੇ ਆਪਾਂ ਛੇਤੀ ਹੁਣ ਬਾਰਡਰ ਦੇ ਕੋਲ ਪਹੁੰਚ ਜਾਣਾ ਹੈ। ਅਸੀਂ ਬਾਰਡਰ ਉਡੀਕੀ ਜਾਂਦੇ ਹਾਂ, ਕੁਛ ਆਇਆ ਹੀ ਨਹੀਂ ਹੈ। ਮੈਨੂੰ ਲੱਗਦਾ ਅਸੀਂ ਵੜ ਵੀ ਗਏ ਆਸਟਰੀਆ ਦੇ ਵਿੱਚ ਅਤੇ ਕੁਛ ਵੀ ਨਹੀਂ ਆਇਆ, ਪਤਾ ਨਹੀਂ ਲੱਗਾ ਅਜੇ। ਪਰ ਚਲੋ ਆਹ 60 ਦਾ ਜ਼ੋਨ ਹੋ ਗਿਆ, ਹੋ ਸਕਦਾ ਕੋਈ ਹੋਵੇ ਰੋਕਣ ਵਾਲਾ ਕੰਮ, ਪਰ ਨਹੀਂ ਤਾਂ ਚੱਲਦੇ ਰਹੋ। ਆਸਟਰੀਆ 'ਚ ਨਾ ਇੱਕ ਗੱਡੀ ਦਾ ਟੈਕਸ ਪੇ ਕਰਨਾ ਪੈਂਦਾ ਹੈ, ਜਿਹੜਾ 10 ਦਿਨਾਂ ਵਾਸਤੇ 10 ਯੂਰੋ ਹੈ। ਸੋ ਅਸੀਂ ਆਸਟਰੀਆ 'ਚ ਵੜ ਗਏ ਹਾਂ ਅਤੇ ਹੁਣ ਅਸੀਂ ਵੇਖਣਾ ਚਾਹੁੰਦੇ ਕਿ ਇੱਥੋਂ ਮਿਲ ਜਾਵੇ, ਕਿਉਂਕਿ ਜੇ ਨਾ ਹੋਇਆ ਤਾਂ ਫਾਈਨ ਬਹੁਤ ਹੋ ਸਕਦਾ, ਜਿਵੇਂ ਆਪਣੇ ਵੀ ਉੱਥੇ ਸਟੇਟ ਟੈਕਸ ਹੁੰਦੇ ਹੈ ਨਾ, ਇੱਦਾਂ ਦਾ ਇਹ ਕੰਟਰੀ ਟੈਕਸ ਹੈ। ਸੋ ਆਹ ਸ਼ੋਪ ਹੈ ਇੱਕ, ਇੱਥੇ ਪਤਾ ਕਰਦੇ ਹੁਣ ਜਾ ਕੇ। ਟੈਕਸ ਤਾਂ ਪੇ ਕਰ ਦਿੱਤਾ ਪਰ ਉਹ ਰੀਡ ਨਹੀਂ ਕਰ ਰਿਹਾ। ਸੋ ਇੱਥੇ ਹੁਣ ਸਾਨੂੰ ਪਤਾ ਨਹੀਂ ਲੱਗ ਰਿਹਾ, ਲੈਂਗੁਏਜ ਵੀ ਨਹੀਂ ਆਪਣੀ ਹੈਗੀ ਅਤੇ ਸਮਝ ਨਹੀਂ ਆਉਂਦਾ ਕੁਛ ਵੀ, ਬੰਦਾ ਵੀ ਕੋਈ ਨਹੀਂ ਹੈ, ਸਭ ਕੰਪਿਊਟਰਾਈਜ਼ ਸਿਸਟਮ ਹੈ। ਕੋਜ਼ਾ ਨਾ ਇਹ ਜਾ ਚਲੋ ਪਗਾ ਦੋ ਵਿਨੇਤਾ ਕੋਮੇ ਆ ਦੋ ਬੋ ਇਸ ਪਰ ਆ ਓਕੇ ਕੋਈ ਦੇਵੋ ਬਗਾਰੇ ਕੋ ਮੁੰਗ ਹਾਂ ਓਕੇ ਆ ਕੁਛ ਐਕਸਟਰਾ 11 ਯੂਰੋ ਲਏ ਭਾਜੀ ਕੋਲੋਂ ਤੇ ਖੁਸ਼ ਹੋ ਗਏ, ਮਿੰਟੋ ਮਿੰਟ ਚੱਕ ਦਿੱਤਾ ਬੂੰਗ ਗੇਟ। ਸ਼ਗਨ ਵੀ ਪੂਰਾ 11 ਦਾ ਲੰਦੇ, 11 ਦਾ ਹੀ ਹੈ। ਚਲੋ ਮੀਂਹ ਪੈਣਾ ਸ਼ੁਰੂ ਹੋ ਗਿਆ ਜੀ, ਭਾਜੀ ਕਹਿੰਦੇ ਤੇਲ ਬੜਾ ਸਸਤਾ ਹੋ ਗਿਆ, ਇੱਥੇ ਆ ਕੇ ਹੁਣ ਨਜ਼ਾਰਾ ਲੱਗਾ ਹੋਇਆ। ਡੀਜ਼ਲ ਪੈਣਾ ਭਾਜੀ ਇਹ 'ਚ? ਹਾਂਜੀ। ਤਾਂ ਪਾਉਂਦੇ ਕਿਉਂ ਨਹੀਂ? ਆ ਰਿਹਾ ਜੀ ਬਸ, ਮੈਂ ਸੁਸੀ ਤੋਂ ਇੰਟਰਨੈਟ ਫਬਦ ਰਹੇ ਮੁਲ ਤੋਂ ਜੀ ਮੇਨ ਉਹਰੋ। ਭਾਜੀ ਜੀ ਇਟਾਲੀਅਨ ਸੁਣੋ ਤੁਸੀਂ, ਹੋਟਲ ਬੁਕਿੰਗ ਲੋਬੀ ਸਸੂਲ ਬੁਕਿੰਗ ਹੈ। 418 ਨੰਬਰ ਕਮਰਾ ਹੈ, 4th level 'ਤੇ ਹੋਟਲ, ਬੜਾ ਸੋਹਣਾ ਹੈ। ਸਵੇਰੇ ਦਿਖਾਵਾਂਗੇ ਬਾਹਰੋਂ, ਹੁਣ ਤਾਂ ਰਾਤ ਦੇ 9 ਵੱਜ ਗਏ। ਕਾਰਡ ਬਾਓ ਵਿੱਚ 2 ਸਿੰਗਲ ਬੈੱਡ ਮਿਲ ਗਏ ਆਪਾਂ ਨੂੰ, ਬਹੁਤ ਸੋਹਣਾ ਕਮਰਾ ਹੈ। ਲੋਕਰ ਵੀ ਮਿਲ ਗਿਆ ਨਾਲ, ਲੋਕਰ ਵੀ ਮਿਲ ਗਿਆ, ਜਿੰਨੇ ਹੀਰੇ ਜਵਾਹਰਾਤ ਸੋਨਾ ਸਾਰਾ ਕੁਛ ਰਾਤ ਨੂੰ ਲੋਕ ਕਰਕੇ ਸੋਣਾ ਭਾਜੀ ਨੇ, ਰੋਕਣ ਦਾ ਢੰਗ ਲੱਭੋ ਕੋਈ। ਨਵੀਂ ਸਵੇਰ ਚੜ੍ਹ ਗਈ ਹੈ ਜੀ, ਸਵੇਰ ਦੇ 7 ਵਜੇ ਆ। ਜਿਹੜੇ ਹੋਟਲ 'ਚ ਆਪਾਂ ਰੁਕੇ ਸੀ ਉਹਦਾ ਉੱਤੋਂ ਛੱਤ ਤੋਂ ਦੇਖ ਰਹੇ ਵਿਊ, ਇਹ ਸ਼ਹਿਰ ਵੇਖੋ ਕਿੰਨਾ ਸੋਹਣਾ। ਇੰਸਬਰਗ ਇਹ ਆਸਟਰੀਆ ਕੰਟਰੀ ਹੈ ਜੀ, ਕੱਲ੍ਹ ਇਟਲੀ ਤੋਂ ਰਾਤ ਆਪਾਂ ਆਸਟਰੀਆ ਆ ਗਏ ਸੀ, ਅੱਜ ਹੁਣ ਇੱਥੋਂ ਯਾਤਰਾ ਸ਼ੁਰੂ ਹੋਣ ਲੱਗੀ ਹੈ। ਅੱਜ ਅਸੀਂ ਇੱਕੋ ਦਿਨ ਦੇ ਵਿੱਚ 4 ਦੇਸ਼ਾਂ ਦੇ ਵਿੱਚ ਜਾਣ ਦਾ ਪਲੈਨ ਬਣਾਇਆ ਹੋਇਆ ਹੈ ਗੁਰੂ ਸਾਹਿਬ ਕਿਰਪਾ ਕਰਨ। ਸੋ ਪਹਾੜ ਦੇਖੋ ਕਿੰਨੇ ਕਿੰਨੇ ਉੱਚੇ ਆ, ਬੱਦਲਾਂ ਨੇ ਅੱਜ ਘੇਰਾ ਪਾਇਆ ਹੋਇਆ ਹੈ, ਸਾਰਾ ਦਿਨ ਹੀ ਸਾਨੂੰ ਹੋ ਸਕਦਾ ਕਦੇ ਮੀਂਹ ਕਦੇ ਧੁੱਪ, ਜ਼ਿਆਦਾ ਮੀਂਹ ਦੇਖਣ ਨੂੰ ਮਿਲੇਗਾ। ਉਹ ਆਪਣੀ ਗੱਡੀ ਖੜ੍ਹੀ ਹੈ ਭਾਜੀ, ਚਾਬੀਆਂ ਵਾਪਸ ਕਰਨ ਗਏ ਕਾਰਡ। ਆਹ ਵੇਖੋ ਉਹ ਦੂਜੀ ਬਿਲਡਿੰਗ ਹੈ, ਆਹ ਆਪਣਾ ਹੋਟਲ ਹੈ ਜੀ ਜਿੱਥੇ ਆਪਾਂ ਰੁਕੇ ਸੀਗੇ, ਅਤੇ ਬਹੁਤ ਸੋਹਣਾ ਹੋਟਲ ਸੀਗਾ ਅਤੇ ਉੱਤੋਂ ਵਿਊ ਤੁਹਾਨੂੰ ਦਿਖਾਇਆ ਹੈ। ਪਰ ਹੁਣ ਮੀਂਹ ਜਿਹੜਾ ਚੀਜ਼ ਦਾ ਡਰ ਸੀਗਾ, ਮੀਂਹ ਸ਼ੁਰੂ ਹੋ ਗਿਆ ਔਲਰੇਡੀ, ਔਰ ਅੱਜ ਸਾਰਾ ਦਿਨ ਮੀਂਹ ਪੈਣਾ, ਔਰ ਅਸੀਂ ਔਲਰੇਡੀ ਗਿੱਲੇ ਹੋਣੇ ਵੀ ਸ਼ੁਰੂ ਹੋ ਗਏ ਹਾਂ, ਔਰ ਆਪਾਂ ਕਾਫੀ ਜ਼ਿਆਦਾ ਸਫ਼ਰ ਕਰਨਾ ਸਾਰਾ ਦਿਨ। ਸੋ ਕਿੱਡਾ ਸੋਹਣਾ ਆਲੇ ਦੁਆਲੇ ਵੀ ਬਿਲਡਿੰਗਾਂ ਦੇਖੋ। ਸੋ ਮੀਂਹ ਤਾਂ ਤੁਸੀਂ ਦੇਖ ਲਿਆ ਕਿੰਨਾ ਪੈ ਰਿਹਾ, ਇਹ ਆਸਟਰੀਆ ਜੀ ਬਹੁਤ ਸੋਹਣਾ ਹੈ, ਆਲੇ ਦੁਆਲੇ ਪਹਾੜ ਹਨ, ਅਤੇ ਆਪਾਂ ਜਾ ਰਹੇ ਹਾਂ ਜਰਮਨੀ ਵੱਲ ਨੂੰ, 1.5 ਘੰਟੇ 'ਚ ਅਸੀਂ ਜਰਮਨੀ ਪਹੁੰਚ ਜਾਣਾ। ਵੇਖੋ ਜੀ ਨਜ਼ਾਰਾ ਸਵੇਰੇ ਸਵੇਰੇ, ਰੋਡ ਦਾ ਤਾਂ ਹੈ ਹੀ ਹੈ, ਵਾ ਟ੍ਰੇਨ ਆ, ਟ੍ਰੇਨ ਜਿਹੜੀ ਆ ਲੁੱਕ ਚੱਲੀ ਹੈ ਦਰੱਖਤਾਂ ਦੇ ਪਿੱਛੇ, ਇੱਥੋਂ ਦੀ ਦਿਖਾਈ ਦੇਵੇਗੀ ਵਿੱਚੋਂ ਦੀ ਗੈਪ ਆਏਗਾ ਤਾਂ। ਉਹ ਚਲੀ ਗਈ ਪਰਾਂ, ਸ਼ਹਿਰ ਵੇਖੋ ਕਿੱਡਾ ਸੋਹਣਾ ਹੈ। ਬਹੁਤਾ ਤਾਂ ਬਾਅਦ 'ਚ ਪਤਾ ਨਹੀਂ ਮੀਂਹ ਨਾ ਦਿਖਾ ਹੋਣਾ ਕਿ ਨਹੀਂ, ਕਿਹਾ ਉਨਾ ਚਿਰ ਤਾਂ ਦੇਖੀਏ ਜਿੰਨਾ ਚਿਰ ਮੀਂਹ ਅਜੇ ਨਹੀਂ ਹੁੰਦਾ। ਆਹ ਵੇਖੋ ਜੀ ਟ੍ਰੇਨ ਸਟੇਸ਼ਨ, ਉਹੀ ਟ੍ਰੇਨ ਜਿਹੜੀ ਲਾਗੋ ਲੰਘੀ ਸੀ, ਲਾਲ ਰੰਗ ਦੀ ਬੜੀ ਸੋਹਣੀ ਟ੍ਰੇਨ ਆ, ਅਤੇ ਲੋਕਲ ਟ੍ਰੇਨ ਲੱਗਣ ਦੀ ਹੈ, ਅਤੇ ਸਟੇਸ਼ਨ ਬੜਾ ਸੋਹਣਾ ਬਣਿਆ ਹੋਇਆ, ਪਹਾੜਾਂ ਦਾ ਦ੍ਰਿਸ਼ ਵੇਖੋ ਕਿੰਨੇ ਸੋਹਣੇ। ਇਹ ਆਸਟਰੀਆ 'ਚ ਆਪਾਂ ਖੜ੍ਹੇ ਹਾਂ, ਬੜੇ ਬੜੇ ਸੋਹਣੇ ਪਹਾੜ ਆ, ਦ੍ਰਿਸ਼ ਸੋਹਣਾ ਹੈ। ਆਹ ਵੇਖੋ ਇੱਧਰ ਜਰਮਨੀ ਵਾਲੇ ਬਹੁਤ ਖਰਾਬ ਆ, ਆਹ ਰਾਹ ਜਿਹੜਾ ਜਾਂਦਾ ਇਹ ਜਰਮਨੀ ਨੂੰ ਜਾਂਦਾ ਹੈ, ਪਿੱਛੋਂ ਵੀ ਇਹਨਾਂ ਬੰਦ ਕੀਤਾ ਸੀ ਘੁੰਮ ਫਿਰ ਕੇ, ਫਿਰ ਉਸ ਰਸਤੇ 'ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਇਹ ਫਿਰ ਬੰਦ ਕੀਤਾ ਹੋਇਆ। ਸੋ ਉਹ ਵੀ ਗੱਡੀ ਵਾਪਸ ਮੁੜ ਗਈ ਹੁਣ ਇੱਥੋਂ, ਜਦੋਂ ਕਿ ਉਹ ਸਾਹਮਣੇ ਜਿਹੜੇ ਉੱਚੇ ਉੱਚੇ ਪਹਾੜ ਆ, ਇੱਧਰ ਨੂੰ ਜਰਮਨੀ ਹੈ ਅੱਗੇ। 10 ਕੁ ਕਿਲੋਮੀਟਰ ਦੂਰ ਜਾਣਾ ਚਾਹੁੰਦੇ ਸੀ ਅਸੀਂ, ਤਾਂ ਜੋ ਆਪਾਂ ਜਰਮਨੀ ਦੇ ਵਿੱਚ ਵੀ ਜਾ ਹੁੰਦੇ, ਪਰ ਹੁਣ 2 ਵਾਰੀ ਰਾਹ ਬੰਦ ਆ ਗਿਆ, ਔਰ ਇਨਫੋਰਮੇਸ਼ਨ ਨਾ ਗੂਗਲ 'ਤੇ ਕੁਛ ਹੈਗੀ ਆ, ਨਾ ਇੱਥੇ ਕਿਸੇ ਨੂੰ ਕੁਛ ਪਤਾ ਵੀ ਕੀ ਕਾਰਨ ਹੈ। ਲੈਂਗੁਏਜ ਜਿਹੜੀ ਲਿਖੀ ਹੈ ਡੱਚ, ਉਹ ਸਾਡੇ ਕੋਲ ਪੜ੍ਹੀ ਨਹੀਂ ਜਾਂਦੀ ਸਾਰੀ। ਸੋ ਆਹ ਹੁਣ ਪੁਲਿਸ ਵਾਲੇ ਆ ਗਏ, ਇਹਨਾਂ ਨੂੰ ਪੁੱਛਦੇ ਕਰੀ ਕਿਉਂ ਰਾਹ ਬੰਦ ਆ, ਭਲਾ ਕੀ ਦੱਸਦੇ। ਥੈਂਕ ਯੂ, ਯੂ ਵੈਲਕਮ, ਥੈਂਕ ਯੂ, ਚਲੋ ਜੀ ਬਾਏ। ਪੁਲਿਸ ਵਾਲੇ ਬਹੁਤ ਵਧੀਆ, ਇਹਨਾਂ ਨੇ ਬੜੀ ਮਦਦ ਕੀਤੀ, ਬਹੁਤ ਵਧੀਆ ਰਾਹ ਦੱਸ ਦਿੱਤਾ ਆਪਾਂ ਨੂੰ, ਚਲੋ ਗੁਰੂ ਸਾਹਿਬ ਕਿਰਪਾ ਕਰਨ। ਲਓ ਜੀ ਆਪਾਂ ਜਰਮਨੀ 'ਚ ਪੈਰ ਪਾਉਣ ਜਾਣਾ ਵਾ, ਅਸਲ 'ਚ ਕੀ ਆ ਕਿ ਅੱਗੇ ਪਹਾੜ ਡਿੱਗਾ ਹੋਇਆ ਅਤੇ ਰਸਤਾ ਬੰਦ ਹੈ, ਜਿਹੜਾ ਰਾਹ ਖੁੰਝ ਕੇ ਆਏ ਆਪਾਂ ਉਹ ਉੱਤੇ ਚੜ੍ਹਨ ਵਾਸਤੇ ਹੁਣ ਇੱਧਰੋਂ ਦੀ ਜਾ ਰਹੇ। ਇਹ ਤਾਂ ਐਵੇਂ ਜਿਵੇਂ ਸੁਪਨਿਆਂ ਦੀ ਧਰਤੀ ਹੁੰਦੀ, ਹਰੀ ਭਰੀ, ਸੋਹਣੇ ਸੋਹਣੇ ਦਰੱਖਤ, ਸੋਹਣੇ ਸੋਹਣੇ ਘਰ ਜੇ ਆ। ਵੇਖੋ ਪੁਰਾਣੇ ਨਾ ਪੁਰਾਣੇ ਲੱਕੜਾਂ ਰੱਖੀਆਂ ਇਕੱਠੀਆਂ ਕਰਕੇ ਸ਼ੈੱਡ ਜੇ ਬਣੇ ਹੋਏ ਘਰ, ਅਤੇ ਵੈਲੀ ਕਿੰਨੀ ਸੋਹਣੀ ਹੈ, ਦਰੱਖਤ, ਪਹਾੜ, ਬੱਦਲ,
ਅਤੇ ਪਰ ਇਹ ਕਿ ਮੀਂਹ ਪੈਂਦਾ ਇਸ ਕਰਕੇ ਅਸੀਂ ਬਹੁਤ ਜ਼ਿਆਦਾ ਅੱਜ ਵੇਖ ਨਹੀਂ ਪਾ ਰਹੇ ਪਰ ਮਹਾਰਾਜ ਕਿਰਪਾ ਕਰੇ ਅੱਜ ਟਾਰਗੇਟ ਆ 5 ਦੇਸ਼ ਇੱਕੋ ਦਿਨ 'ਚ ਲੰਘਣੇ ਆਪਾਂ ਆਹ ਬਾਰਡਰ ਆ ਜੀ ਦੇਖ ਲਓ ਇੱਕ ਕੰਟਰੀ ਤੋਂ ਦੂਜੇ 'ਤੇ ਕੋਈ ਚੈਕਿੰਗ ਨਹੀਂ ਕੱਲ੍ਹ ਅਸੀਂ ਇਟਲੀ ਤੋਂ ਜਦੋਂ ਵੜੇ ਸੀਗੇ ਰਾਤੀਂ ਆਸਟਰੀਆ ਦੇ ਵਿੱਚ ਕਿਸੇ ਨੇ ਨਹੀਂ ਰੋਕਿਆ ਬਸ ਅਸੀਂ ਇੱਕ ਰੋਡ ਟੈਕਸ ਜਿਹਾ ਪੇ ਕਰਨਾ ਸੀ ਜੇ ਅੱਜ ਆਸਟਰੀਆ ਤੋਂ ਹੁਣ ਆਪਾਂ ਜਰਮਨੀ ਦੇ ਵਿੱਚ ਵੜ ਗਏ ਹਾਂ ਕਿਸੇ ਨੇ ਨਹੀਂ ਰੋਕਿਆ ਕੋਈ ਪੁੱਛ ਪੜਤਾਲ ਨਹੀਂ ਹੈ ਬਿਲਕੁਲ ਉੱਦਾਂ ਦਾ ਉੱਦਾਂ ਹੀ ਨੋਰਮਲ ਤੁਸੀਂ ਜਿਵੇਂ ਇੱਕ ਪਿੰਡ ਤੋਂ ਦੂਜੇ ਪਿੰਡ ਨੂੰ ਜਾ ਰਹੇ ਹੁੰਦੇ ਹਾਂ ਦ੍ਰਿਸ਼ ਤੁਸੀਂ ਦੇਖੋ ਬਸ ਨਜ਼ਾਰੇਦਾਰ ਇੰਜੋਏ ਕਰੋ ਦ੍ਰਿਸ਼ਾਂ ਨੂੰ ਆਹ ਭਾਜੀ ਦੇ ਨੈਵੀਗੇਟਰ 'ਤੇ ਵੀ ਲਿਖਿਆ ਆ ਗਿਆ ਜਰਮਾਨੀਆ ਇਹ ਡੱਚ ਲੈਂਗੁਏਜ ਆ ਅਤੇ ਇੱਥੇ ਆਸਟਰੀਆ 'ਚ ਅਤੇ ਜਰਮਨੀ 'ਚ ਦੋਨਾਂ 'ਚ ਡੱਚ ਲੈਂਗੁਏਜ ਹੀ ਯੂਜ਼ ਹੁੰਦੀ ਹੈ ਜ਼ਿਆਦਾ ਆ ਜਿੰਨੀਆਂ ਝੌਂਪੜੀਆਂ ਜਿਹੀਆਂ ਬਣੀਆਂ ਸਾਰੀ ਲੱਕੜ ਸਟੋਰ ਕੀਤੀ ਹੋਈ ਇਹਨਾਂ ਨੇ ਲੱਕੜ ਕੱਟ ਕੱਟ ਕੇ ਨਾ ਉਹਨੂੰ ਸਟੋਰ ਕਰੀ ਜਾਂਦੇ ਆ ਅਤੇ ਉਹੀ ਵੇਚਦੇ ਹੋਣੇ ਸ਼ਾਇਦ ਇੱਥੇ ਦਰੱਖਤਾਂ 'ਚ ਜਿੰਨੇ ਮਰਜ਼ੀ ਵੇਖੋ ਨਾ ਜੰਗਲ ਕਿੰਨਾ ਹੈ ਜਿੰਨਾ ਮਰਜ਼ੀ ਕੱਟੀ ਜਾਓ ਜਿੰਨਾ ਮਰਜ਼ੀ ਲਾਈ ਜਾਓ ਆ ਗਿਆ ਜੀ ਵੈਲਕਮ ਟੂ ਮਿਤਨ ਵਰਲਡ ਸੋ ਛੋਟਾ ਜਿਹਾ ਹੀ ਟਾਊਨ ਆ ਜਿਹੜਾ ਆਪਾਂ ਦੇਖਣਾ ਹੈ ਕਦੇ ਟ੍ਰੇਨ ਲਾਈਨ ਨਾਲ ਆ ਜਾਂਦੀ ਹੈ ਕਦੇ ਆ ਵੇਖੋ ਨਦੀਆਂ ਆ ਜਾਂਦੀਆਂ ਨਦੀ ਦਾ ਪਾਣੀ ਕਿੰਨਾ ਸਾਫ਼ ਆ ਅਤੇ ਪਹਾੜਾਂ 'ਚੋਂ ਆ ਰਿਹਾ ਠੰਡਾ ਸੋ ਆਹ ਜਰਮਨੀ ਮੁੱਕ ਗਿਆ ਜੀ ਇੱਥੇ ਅਤੇ ਆਹ ਆ ਗਿਆ ਜੀ ਆਸਟਰੀਆ ਆਹ ਬੋਰਡ ਲੱਗਾ ਬਸ ਇੰਨੀ ਕੁ ਗੱਲ ਆ ਉਹ ਵੀ ਸਾਨੂੰ ਪੜ੍ਹਨਾ ਨਹੀਂ ਆਉਂਦਾ ਬਸ ਸੌਖਾ ਜਿਹਾ ਹੀ ਕੰਮ ਆ ਇੱਕ ਦੇਸ਼ 'ਚੋਂ ਦੂਜੇ 'ਚ ਵੜ ਗਏ ਆਪਣੇ ਉੱਥੇ ਕਿਤੇ ਬਾਰਡਰ ਕ੍ਰੋਸ ਕਰਨਾ ਹੋਵੇ ਤਾਂ ਸਾਰੇ ਟੱਬਰ ਨੂੰ ਚਿੰਤਾ ਪਈ ਹੁੰਦੀ ਹੈ ਵੀ ਬਾਰਡਰ ਕਿੱਦਾਂ ਕ੍ਰੋਸ ਕਰਨਾ ਕਿੰਨੀ ਪੁੱਛ ਪੜਤਾਲ ਅਤੇ ਕਈ ਕੁਛ ਹੁੰਦਾ ਥੱਕ ਗਏ ਅਸੀਂ ਬਹੁਤ ਜ਼ਿਆਦਾ ਨੀਂਦ ਸਵੇਰੇ ਸਵੇਰੇ ਆਉਣ ਲੱਗ ਪਈ ਹੈ ਪਰ ਜ਼ਿੰਮੇਵਾਰੀਆਂ ਬਹੁਤ ਆਪਣੇ ਉੱਤੇ ਕਿਉਂਕਿ ਆਪਾਂ 5 ਦੇਸ਼ ਫਿਰਨੇ ਆ ਨਾ ਅਤੇ ਹੁਣ ਫਿਰ ਆਸਟਰੀਆ 'ਚ ਹਾਂ ਪਾਣੀ ਵੇਖੋ ਕਿੰਨਾ ਵਧੀਆ ਵਗ ਰਿਹਾ ਹੈ ਭਾਅ ਜੀ ਕਹਿੰਦੇ ਖਲੋ ਕੇ ਆਵਾਜ਼ ਸੁਣਨੀ ਹੈ ਪਾਣੀ ਦੀ ਚਲੋ ਸੁਣ ਲਈ ਹੁਣ ਅੱਗੇ ਚੱਲੀਏ ਫਾਈਨਲੀ ਧੁੱਪ ਚੜ੍ਹ ਗਈ ਜੀ ਧੁੱਪ ਦੇ ਵਿੱਚ ਹੁਣ ਅਸਲੀ ਨਜ਼ਾਰਾ ਵੇਖੋ ਆਹ ਜੇ ਚਮਕਦਾਰ ਯੂਰਪ ਪੂਰਾ ਸੁਪਨਿਆਂ ਦੀ ਦੁਨੀਆ ਸਾਹਮਣੇ ਪਹਾੜ ਦੂਰ ਦੂਰ ਤੱਕ ਅਤੇ ਕਿਉਂਕਿ ਅੱਜ ਸਾਰਾ ਦਿਨ ਮੀਂਹ ਦਿਖਾ ਰਿਹਾ ਹੈ ਇਸ ਵੇਲੇ ਅਸੀਂ ਆਸਟਰੀਆ ਵਾਂ ਔਰ ਥੋੜ੍ਹੀ ਦੇਰ ਤੱਕ ਅਸੀਂ ਫਿਰ ਦੁਬਾਰਾ ਜਰਮਨੀ ਵੜ ਜਾਣਾ ਹੈ ਸੋ ਦੁਬਾਰਾ ਜਰਮਨੀ 'ਚ ਐਂਟਰ ਕਰਨ ਵਾਸਤੇ ਨਾ ਵੇਖੋ ਉਹਨਾਂ ਨੇ ਬੈਰੀਅਰ ਲਾਇਆ ਹੋਇਆ ਉਹ ਸਾਈਡ ਦੇ ਉੱਤੇ ਸੋ ਜਦੋਂ ਨਹੀਂ ਬੈਰੀਅਰ ਲਾਇਆ ਹੁੰਦਾ ਲੋਕ ਸਿੱਧੇ ਜਾਈ ਜਾਂਦੇ ਅੱਜ ਲਾਇਆ ਹੋਇਆ ਅਤੇ ਇਹਨਾਂ 'ਚੋਂ ਕੁਛ ਗੱਡੀਆਂ ਖਿਲਾਰ ਕੇ ਚੈੱਕ ਕੀਤੀਆਂ ਜਾਂਦੀਆਂ ਸੋ ਅੱਗੇ ਬੈਰੀਅਰ ਆ ਪੁਲਿਸ ਲੱਗੀ ਹੋਈ ਹੈ ਸੋ ਕੁਛ ਗੱਡੀਆਂ ਚੈੱਕ ਕੀਤੀਆਂ ਜਾ ਰਹੀਆਂ ਲੱਕੀਲੀ ਸਾਨੂੰ ਨਹੀਂ ਰੋਕਿਆ ਆਹ ਵੈਨਾਂ ਵੂਨਾਂ ਉਹਨਾਂ ਨੇ ਰੋਕ ਲਈਆਂ ਸੋ ਇੱਦਾਂ ਰੈਂਡਮਲੀ ਰੋਕਦੇ ਆ ਜੀ ਕਿਸੇ ਨੂੰ ਜਿਹੜੀ ਗੱਡੀ ਇੱਕ ਰੋਕੀ ਸੀ ਉਹਦੇ 'ਤੇ ਬਹੁਤ ਬੈਗ ਬੂਗ ਵੀ ਖਿਲਾ ਕੇ ਦੇਖ ਰਹੇ ਸੀਗੇ ਜਰਮਨੀ ਦਾ ਇਹ ਰੋਡ ਹੈ ਇਹਦੇ ਉੱਤੇ ਹੁਣ ਕੋਈ ਸਪੀਡ ਲਿਮਿਟ ਨਹੀਂ ਆਪਾਂ ਸੁਣਿਆ ਸੀਗਾ ਕਿ ਜਰਮਨੀ 'ਚ ਸਪੀਡ ਲਿਮਿਟਸ ਨਹੀਂ ਹੁੰਦੀਆਂ ਸੋ ਇੱਥੇ ਕੋਈ ਸਪੀਡ ਲਿਮਿਟ ਨਹੀਂ ਵੱਖਰੀ ਗੱਲ ਆ ਸਾਡੀ ਹੁਣ ਬ੍ਰੇਕ ਵੱਜ ਗਈ ਅੱਗੇ ਕੈਂਪਰਵੈਨ ਅਤੇ ਟਰੱਕ ਆ ਗਏ ਆ ਤਕਰੀਬਨ 150 'ਤੇ ਆਰਾਮ ਨਾਲ ਗੱਡੀ ਜਾਈ ਜਾਂਦੀ ਇੱਥੇ ਸੋ ਇਹ ਵੀਡੀਓ 'ਚ ਆਪਾਂ ਤੁਰੇ ਸੀਗੇ ਇਟਲੀ ਤੋਂ ਫਿਰ ਆਏ ਆਸਟਰੀਆ ਫਿਰ ਆਏ ਜਰਮਨੀ ਫਿਰ ਆਸਟਰੀਆ ਫਿਰ ਜਰਮਨੀ ਹੁਣ ਅਸੀਂ ਜਰਮਨੀ ਦੇ ਵਿੱਚ ਹੀ ਖੜ੍ਹੇ ਹਾਂ ਥੱਕ ਅਸੀਂ ਦੋਵੇਂ ਵੀਰ ਬਹੁਤ ਚੁੱਕੇ ਹਾਂ ਕਾਫੀ ਲੰਮਾ ਸਫ਼ਰ ਚੱਲ ਰਿਹਾ ਅਤੇ ਵੈਸੇ ਵੀ 10 ਦੀ ਅਤੇ 5 ਮਹੀਨਿਆਂ ਤੋਂ ਕੰਟੀਨਿਊਸਲੀ ਯਾਤਰਾ ਚੱਲ ਰਹੀ ਹੈ ਤਕਰੀਬਨ 1 ਦਿਨ ਹੋਰ ਯਾਤਰਾ ਦਾ ਰਹਿ ਗਿਆ ਫਿਰ ਆਸਟ੍ਰੇਲੀਆ ਨੂੰ ਇੱਥੋਂ ਵਾਪਸੀ ਹੈ ਅਤੇ ਜਰਮਨੀ 'ਚ ਹੁਣ ਅਸੀਂ ਖੜ੍ਹੇ ਹਾਂ ਅਤੇ ਆਪ ਜੀ ਨੂੰ ਬਸ ਇੰਨਾ ਹੀ ਦੱਸਣਾ ਚਾਹੁੰਦੇ ਵੀ ਅੱਜ ਦੀ ਵੀਡੀਓ ਹੁਣ ਲੰਬੀ ਹੋ ਚੱਲੀ ਇੱਥੇ ਹੀ ਸਮਾਪਤੀ ਕਰਦੇ ਹਾਂ ਅਗਲੀ ਵੀਡੀਓ ਦੇ ਵਿੱਚ ਆਪ ਜੀ ਨੂੰ 2 ਦੇਸ਼ਾਂ ਦੇ ਵਿੱਚ ਹੋਰ ਜਾਵਾਂਗੇ ਜਿਹੜਾ ਅੱਜ ਹੀ ਅਸੀਂ ਜਾ ਰਹੇ ਹਾਂ ਸੋ 24 ਘੰਟਿਆਂ ਦੇ ਵਿੱਚ ਆਪਾਂ 5 ਦੇਸ਼ਾਂ ਦੇ ਵਿੱਚ ਜਾਣਾ ਹੈ ਅਤੇ ਅਗਲਾ ਕਿਹੜਾ ਕੰਟਰੀ ਭਾਅ ਜਿੱਥੇ ਆਪਾਂ ਜਾਣਾ ਹੈ ਲਿਚਨਸਟਾਈਨ ਅਤੇ ਉਸ ਤੋਂ ਬਾਅਦ 'ਚ ਸਵਿਟਜ਼ਰਲੈਂਡ ਅਤੇ ਦੋਨਾਂ ਦੇ ਵਿੱਚ ਉਹ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਗੁਰੂ ਸਾਹਿਬ ਕਿਰਪਾ ਕਰਨ ਮਿਹਰ ਕਰਨ ਚੱਲਦੇ ਰਹੀਏ ਅਤੇ ਚੈਨਲ ਨਿਸ਼ਾਨ ਸਿੰਘ ਆਸਟ੍ਰੇਲੀਆ ਸਬਸਕ੍ਰਾਈਬ ਜ਼ਰੂਰ ਕਰੋ ਥੱਕੇ ਹੋਣ ਕਰਕੇ ਆਵਾਜ਼ ਵੀ ਥੋੜ੍ਹੀ ਖਰਾਬ ਹੋ ਗਈ ਹੈ ਅਤੇ ਇੱਥੇ ਮੌਸਮ ਵੀ ਕਾਫੀ ਬਦਲ ਗਿਆ ਠੰਡ ਹੋਈ ਜਾ ਰਹੀ ਹੈ ਉੱਤੇ ਵੀ ਮੀਂਹ ਦਾ ਚਾਂਸ ਆ ਹੋ ਸਕਦਾ ਜਦੋਂ ਅਸੀਂ ਸਵਿਟਜ਼ਰਲੈਂਡ ਜਾਈਏ ਉੱਥੇ ਮੀਂਹ ਜ਼ਿਆਦਾ ਹੋਵੇ ਪਰ ਜਿਵੇਂ ਵੀ ਹੋਏਗਾ ਤੁਹਾਡੇ ਨਾਲ ਸਾਂਝ ਪੈਂਦੀ ਰਹੇਗੀ ਹੋਈਆਂ ਭੁੱਲਾਂ ਦੀ ਮੁਆਫੀ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।